ਗੱਡੀ ਕਰਦੇ ਹਾਂ ਜੰਪ ਸਟਾਰਟ, ਮਾਰਤਾ ਯੂ ਟਰਨ। ਬੈਂਡ ਐਂਡ ਵਾਈਕਲ ਜੰਪ ਸਟਾਰਟ ਪਹਿਲਾਂ। ਇਹਦੀ ਪ੍ਰੋਬਲਮ ਕੀ ਹੈ, ਲੱਗ ਰਹੀ ਹੈ ਹੋ ਜੂਗੀ ਸਟਾਰਟ। ਹੁਣ ਕੰਮ ਸੈੱਟ ਆ। ਇਹਨੂੰ ਲੈ ਕੇ ਚੱਲਦੇ ਹਾਂ ਵਰਕਸ਼ਾਪ ਦੇ ਅੰਦਰ। ਜਿਹੜੀ ਹੈਗੀ ਹੈ ਬੈਟਰੀ ਲਾਈਟ। ਅਲਟਰਨੇਟਰ ਦਾ ਇਸ਼ੂ ਹੋਣਾ ਇਹਦਾ, ਬਾਕੀ ਦੇਖ ਰਹੇ ਹਾਂ ਕੀ ਬਣਦਾ। ਪਹਿਲਾਂ ਇਹਨੂੰ ਲਾਉਣੇ ਹੋਇਸਟ, ਫਿਰ ਕਰਾਂਗੇ ਇਹਨੂੰ ਡਾਇਗਨੋਸ। ਜੇ ਤੁਹਾਡੀ ਗੱਡੀ 'ਤੇ ਬੈਟਰੀ ਲਾਈਟ ਆ ਜਾਂਦੀ ਆ, ਕਿੱਦਾਂ ਚੈੱਕ ਕਰਨਾ ਬਈ ਕੀ ਇਸ਼ੂ ਆ? 2-3 ਚੀਜ਼ਾਂ ਹੀ ਮੇਨ ਹੋ ਸਕਦੀਆਂ। ਸਾਰਿਆਂ ਤੋਂ ਪਹਿਲਾਂ ਕੋਈ ਕੇਬਲ ਲੂਜ਼ ਹੋ ਸਕਦੀ ਹੈ ਬੈਟਰੀ 'ਤੇ, ਚੀਪ ਐਂਡ ਈਜ਼ੀ ਫਿਕਸ ਆ। ਅਤੇ ਜੇ ਉਸ ਤੋਂ ਬਾਅਦ ਫਿਰ ਵੀ ਇਹ ਸਟੀਅਰਿੰਗ ਹਾਰਡ ਆ ਇਲੈਕਟ੍ਰਿਕ ਗੱਡੀਆਂ ਜਾਂ ਕੋਈ ਵੀ ਆ, ਯੂਜ਼ਲੀ ਇਲੈਕਟ੍ਰਿਕ ਗੱਡੀਆਂ, ਅਤੇ ਸਟੀਅਰਿੰਗ ਹਾਰਡ ਨਹੀਂ ਵੀ ਹੁੰਦਾ ਕਈ ਗੱਡੀਆਂ ਦਾ ਪਾਵਰ ਸਟੀਅਰਿੰਗ ਬੈਲਟ ਡਰਾਈਵਰ ਨਹੀਂ ਹੁੰਦਾ ਜਿਹੜਾ। ਜੇ ਮੰਨ ਲਓ ਤੁਹਾਡੀ ਬੈਲਟ ਟੁੱਟੀ ਆ ਲਈ ਆ ਜਾਂ ਜੋ ਵੀ ਮੰਨ ਲਓ, ਇਹਨੂੰ ਆਪਾਂ ਲਾਵਾਂਗੇ ਹੋਇਸਟ। ਸਾਰਿਆਂ ਨੂੰ ਪਹਿਲਾਂ ਆਪਾਂ ਇਹਨੂੰ ਕਰਦੇ ਹਾਂ ਦੁਬਾਰਾ ਸਟਾਰਟ। ਉਹ ਲੈ ਕੇ ਆਉਣੇ ਆਪਣੀ ਲਾਈਟ ਚੱਕ ਕੇ। ਹੁਣ ਮੇਰੀ ਮਾਈਟੀ ਲਾਈਟ ਹੈ, ਬਨਿੰਗਸ ਤੋਂ ਆਈ ਹੈ, $30 ਦੀ ਹੈ, ਉਹ ਬਰਾਈਟ ਹੈ ਪੂਰੀ। ਬੈਲਟਾਂ ਸਾਰੀਆਂ ਆਉਣੇ, ਅਲਟਰਨੇਟਰ ਲਿਖਿਆ ਹੋਇਆ ਸੀ ਬੈਲਟ ਆਉਣਾ, ਵਿੱਚੋਂ ਵੀ ਘੁੰਮ ਰਿਹਾ ਨੋਟਾ ਕਲੱਚ ਕੋਲੀ। ਇਹਨੂੰ ਆਪਾਂ ਦਿੰਦੇ ਹਾਂ ਲਾ। ਹੁਣ ਆਪਾਂ ਲੈ ਕੇ ਆਵਾਂਗੇ ਮਲਟੀਮੀਟਰ। ਆਪਾਂ ਕਰਾਂਗੇ ਵੋਲਟੇਜ ਚੈੱਕ, ਇਹਨੂੰ ਸੈੱਟ ਕਰਾਂਗਾ ਵੋਲਟੇਜ 'ਤੇ। ਇੱਧਰ ਵੀ ਲੱਗਦਾ ਕੋਈ 3 ਇੱਧਰ ਮੀਟਰ 9.9 ਵੋਲਟੇਜ। ਅਤੇ ਹੁਣ ਇੱਕ ਟੈਸਟ ਆਪਾਂ ਹੋਰ ਕਰ ਦਿੰਦੇ ਹਾਂ। ਜੇ ਐਗਜ਼ੌਸਟ ਗਰਮ ਨਹੀਂ ਹੈਗਾ, ਜੇ ਤੁਹਾਡਾ ਹੱਥ ਪੈਂਦਾ ਉੱਥੇ, ਇੱਕ ਆਪਾਂ ਲਾ ਦਾਂਗੇ ਅਲਟਰਨੇਟਰ 'ਤੇ। ਦੂਜੀ ਆਪਾਂ ਲਾ ਦਾਂਗੇ ਇੱਥੇ ਨੈਗੇਟਿਵ 'ਤੇ। 3 ਵੋਲਟ 4 8, ਮਤਲਬ ਕਿ ਅਲਟਰਨੇਟਰ ਇਜ਼ ਨੋਟ ਚਾਰਜਿੰਗ, ਨੋਟ ਅ ਫਿਊਜ਼ ਇਸ਼ੂ। ਬੈਟਰੀ ਕਰੀਏ 2022 ਦੀ ਬੈਟਰੀ ਆ। ਇਹਨੂੰ ਰੱਖ ਦਾਂਗੇ ਆਪਾਂ ਸਾਈਡ 'ਤੇ, ਇਹਨੂੰ ਲਾਉਣੇ ਚਾਰਜ 'ਤੇ। ਲਓ ਜੀ ਵੀਰ ਜੀ, ਇਹ ਆਪਾਂ ਨੂੰ ਚਾਹੀਦਾ ਹੋਊਗਾ ਐਟ ਦਾ ਐਂਡ ਬੈਟਰੀ ਟੈਸਟ ਕਰਨ ਵਾਸਤੇ। ਜਦੋਂ ਜੋਬ ਡਨ ਹੋ ਗਈ ਵੀ ਰੱਖਾਂਗੇ ਇੱਥੇ। ਇਹ ਲਾਉਣੀ ਪੈਣੀ ਆ ਹੋਇਸਟ। ਹੁਣ ਕਰ ਦਿੰਦੇ ਬੰਦ ਮੀਨ ਟਾਈਮ। ਇਹ ਹੈਗੀ ਹਲਕੀ ਗੱਡੀ, ਤਾਂ ਇਹਨੂੰ ਆਪਾਂ ਜੇ ਸੀਲ 'ਤੇ ਵੀ ਲਾ ਦਾਂਗੇ, ਨੋ ਇਸ਼ੂ। ਪੈ ਗਿਆ ਪੰਗਾ, ਚੱਕੀ ਗਈ ਗਰੀਬੀ, ਗੱਡੀ ਸਹੀ ਨਹੀਂ ਲੱਗੀ ਹੋਇਸਟ 'ਤੇ। ਥੋੜ੍ਹੀ ਤਾਂ ਕਰਨੀ ਪੈਣੀ ਆ ਐਂਗਲ 'ਤੇ, ਥੋੜ੍ਹੀ ਜਿਹੀ ਆ ਜੀ ਸਹੀ ਬਣ ਜੂਗਾ। ਕਰਦੇ ਹਾਂ ਸਾਰੀ ਨੂੰ ਸਹੀ, ਕਰਦੇ ਹਾਂ ਇਹਦੀ ਕੋਟੇਸ਼ਨ, ਪਾਰਟ ਚੈੱਕ ਕਰਦੇ ਹਾਂ। ਹੁਣ ਚਾਹੀਦਾ ਆਪਾਂ ਨੂੰ ਜੋ ਕਿਲੋਮੀਟਰ ਕਰਦੇ ਹਾਂ ਇਹਦੀ ਜੋਬ ਕ੍ਰੀਏਟ। ਨਿਊ ਜੋਬ ਨਾ ਨਹੀਂ ਪਤਾ, ਇਹ ਆਪਣਾ ਐਗਜ਼ਿਸਟਿੰਗ ਕਸਟਮਰ ਵਾਈ ਕਿਉਂ ਹੈ 7 ਵਾਈ ਵਾਲੀ ਗੱਡੀ ਹੈ। ਜਸਕੀਰਤ ਸਿੰਘ ਨਵੀਂ ਸਟਾਰਟ ਸੀਗੀ ਇਹ। ਕਿਲੋਮੀਟਰ ਸੀਗੇ ਜੀ ਇਹਦੇ 286 008। ਹੁਣ ਕੋਈ ਜੋਬ ਮਤਲਬ ਕੋਈ ਜੋਬ ਇਹਦੀ ਪਈ ਆ ਪਹਿਲਾਂ ਵਾਲੀ ਜਿਹੜੀ ਫਿਨਿਸ਼ ਨਹੀਂ ਹੋਈ। ਪਹਿਲਾਂ ਦੇਖਦੇ ਅਲਟਰਨੇਟਰ ਨਵਾਂ ਕਿੰਨੇ ਦਾ, ਫਿਰ ਆਪਾਂ ਇੱਕ ਤੋਂ ਵੀ ਚੈੱਕ ਕਰਾਂਗੇ ਜੇ ਓਪਨ ਹੋਇਆ। ਅਲਟਰਨੇਟਰ ਇੱਕੋ ਹੀ ਆ। ਲਓ ਜੀ,
तो लेबर की नहीं है, लेबर नहीं की जी लोकेशन पर बना के लेके आए स्मार्ट कोड रिपेयर। ये ना इलेक्ट्रिक चार्जिंग सिस्टम ऑल्टरनेटर 1.25 घंटा रिटर्न कोड ये बननी है $600 की जॉब। हम आप कर लें कॉल को बर्सन्स सर्विस स्पॉट करनी चाहिए अपन किधर सिग्नेचर स्टार्ट एंड चार्ज ऑल्टरनेटर पड़ेगा 517 712 की फर्क है ना इन्हें कोई अवेलेबल कोई नहीं सस्पेंडेड बाय देख लेगा की फर्क 90 एम्पीयर 517 सस्पेंडेड। अच्छा 517 वाली जगह पे 517 मेरा कोई नॉट इन आपको आएगा ये लिखा है आपको आएगा ये क्लियर कैटलॉग रिसेंट के साथ उसी अपन ऑलरेडी ऑल्टरनेटर प्योर पैटर्न